ਦੇ ਸਾਰੇ ਲੋਕਾਂ ਨੂੰ ਜੀ ਆਇਆਂ ਨੂੰ। ਅੱਜ ਮੈਂ ਤੁਹਾਨੂੰ ਹੱਥ ਤੇ ਲਾਉਣ ਲਈ ਇੱਕ ਬਹੁਤ ਹੀ ਆਸਾਨ ਤੇ ਸੋਹਣਾ ਜਿਹਾ ਮਹਿੰਦੀ ਦਾ ਡਿਜ਼ਾਈਨ ਦੱਸਾਂਗੀ। ਅਸੀਂ ਬਾਜੂ ਤੋਂ ਇਸ ਡਿਜ਼ਾਈਨ ਦੀ ਸ਼ੁਰੂਆਤ ਕਰਾਂਗੇ। ਇਹਨੂੰ ਤੁਸੀਂ ਫੁੱਲ, ਪੱਤੀਆਂ, ਲਾਈਨਾਂ ਤੇ ਚਿਹਰੇ ਬਣਾ ਕੇ ਵੀ ਸਜਾ ਸਕਦੇ ਹੋ। ਮੈਂ ਬਾਜੂ ਤੇ ਫੁੱਲ ਬਣਾ ਕੇ ਇਹਨੂੰ ਸਜਾ ਰਹੀ ਹਾਂ। ਇੱਥੇ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ। ਹੁਣ ਫੁੱਲਾਂ, ਪੱਤੀਆਂ ਤੇ ਹੋਰ ਦੂਸਰੀ ਤਰੀਕੇ ਦੇ ਡਿਜ਼ਾਈਨ ਪਾ ਕੇ ਤੁਸੀਂ ਪੂਰੇ ਹੱਥ ਨੂੰ ਭਰ ਦਿਓ। ਹੁਣ ਅਸੀਂ ਉਂਗਲੀਆਂ ਤੇ ਡਿਜ਼ਾਈਨ ਬਣਾਵਾਂਗੇ। ਉਂਗਲੀਆਂ ਤੇ ਬੇਲ ਤੇ ਫੁੱਲ ਪਾ ਕੇ ਤੁਸੀਂ ਇੱਕੋ ਜਿਹੇ ਜਾਂ ਅਲੱਗ-ਅਲੱਗ ਡਿਜ਼ਾਈਨ ਪਾ ਸਕਦੇ ਹੋ। ਦੇਖੋ ਮਹਿੰਦੀ ਕਿੰਨੀ ਸੋਹਣੀ ਦਿਖ ਰਹੀ ਹੈ। ਅੱਜ ਮੈਂ ਤੁਹਾਨੂੰ ਹੱਥ ਤੇ ਲਗਾਉਣ ਵਾਲਾ ਇੱਕ ਭਰਵਾਂ ਮਹਿੰਦੀ ਦਾ ਡਿਜ਼ਾਈਨ ਦੱਸਾਂਗੀ। ਸਭ ਤੋਂ ਪਹਿਲੇ ਆਪਣੀ ਕਲਾਈ ਤੇ ਆੜੀਆਂ ਲਾਈਨਾਂ ਲਾ ਦਿਓ। ਹੁਣ ਇਹਨਾਂ ਹੀ ਲਾਈਨਾਂ ਦੇ ਸਾਹਮਣੇ ਵੀ ਸ਼ੇਪ ਵਿੱਚ ਦੂਜੀਆਂ ਲਾਈਨਾਂ ਲਾ ਕੇ ਇਸ ਡਿਜ਼ਾਈਨ ਨੂੰ ਅੱਗੇ ਵਧਾਓ। ਇੱਥੇ ਵਿਚਕਾਰ ਇੱਕ ਫੁੱਲ ਬਣਾ ਕੇ ਇਸ ਡਿਜ਼ਾਈਨ ਨੂੰ ਮੈਂ ਹੋਰ ਸੋਹਣਾ ਦਿਖਾ ਰਹੀ ਹਾਂ। ਅੱਗੇ ਦੇ ਪਾਸੇ ਹੱਥ ਉੱਤੇ ਅੱਧਾ ਗੋਲਾ ਬਣਾ ਕੇ ਉਹਦੇ ਵਿੱਚ ਲਾਈਨਾਂ ਪਾ ਕੇ ਇਸ ਤਰੀਕੇ ਨਾਲ ਡਿਜ਼ਾਈਨ ਨੂੰ ਭਰ ਦਿਓ।
ਦੋਵੇਂ ਪਾਸੇ ਅੱਧੇ ਅੱਧੇ ਗੋਲੇ ਬਣਾ ਕੇ ਇਸ ਡਿਜ਼ਾਈਨ ਨੂੰ ਭਰ ਦਿਓ ਤੇ ਵਿਚਕਾਰ ਪਾਸੇ ਛੋਟੀ ਜੀ ਅੰਬੀ ਜਾਂ ਫਿਰ ਫੁੱਲ ਬਣਾ ਕੇ ਇਸ ਡਿਜ਼ਾਈਨ ਨੂੰ ਅਸੀਂ ਹੋਰ ਵੀ ਸੋਹਣਾ ਬਣਾਵਾਂਗੇ। ਹੁਣ ਉਂਗਲੀਆਂ ਉੱਤੇ ਉਸੇ ਤਰ੍ਹਾਂ ਨਾਲ ਛੋਟੀਆਂ ਬੇਲਾਂ ਤੇ ਫੁੱਲਾਂ ਦੇ ਨਾਲ ਇਸ ਡਿਜ਼ਾਈਨ ਨੂੰ ਪੂਰਾ ਕਰੋ। ਅਖੀਰ ਵਿੱਚ ਟਿਪਸ ਦੇ ਉੱਤੇ ਖੁੱਲੀ ਮਹਿੰਦੀ ਲਾਣਾ ਬਿਲਕੁਲ ਨਾ ਭੁੱਲਣਾ। ਇਹ ਡਿਜ਼ਾਈਨ ਤੁਸੀਂ ਜ਼ਰੂਰ ਟਰਾਈ ਕਰਨਾ, ਇਹ ਬਣ ਕੇ ਬਹੁਤ ਸੋਹਣਾ ਲੱਗਦਾ ਹੈ। ਵੀਡੀਓ ਨੂੰ ਦੇਖਣ ਲਈ ਧੰਨਵਾਦ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।